ਲੈ ਵੀ ਮਤਲਬ ਸੀਟ ਕਰਨ ਨਾਲ ਆਪਾਂ ਜੈਕ ਲਾਇਆ ਤੇ ਟਾਈਪ ਸੀ ਜੈਕ ਲਾਇਆ ਆਪਾਂ ਨੇ। ਹਾਂ ਜੈਕ ਕਾਮਯਾਬ ਵਾਲਾ ਸੀ, ਔਖਣ ਵਾਲਾ ਕੰਮ ਤਾਂ ਰਿਹਾ ਨਹੀਂ। ਆ ਦੇਖੋ ਹੁਣ ਆਪਾਂ ਇਹਨੂੰ ਜੰਪਰ ਕਰਾਂਗੇ। ਵੀਡੀਓ ਥੋੜੀ ਜਿਹੀ ਕੱਟ ਕਰਤੀ ਤਾਂ ਕਿ ਜ਼ਿਆਦਾ ਲੰਮੀ ਵੀਡੀਓ ਨਾ ਬਣੇ। ਲੈ ਵੀ ਮਿੱਤਰੋ ਜੈਕ ਆਪਣਾ ਲੱਗ ਗਿਆ। ਆਹ ਦੇਖ ਲਓ ਜੰਪਰ ਲਾ ਕੇ ਆਪਾਂ ਨੇ ਆਲੇ ਫਿਟਿੰਗ ਕਰਨੀ ਰਹਿੰਦੀ ਆ। ਟਾਈਪ ਸੀ ਜੈਕ ਲੱਗ ਗਿਆ, ਓਕੇ ਹੋ ਗਿਆ। ਆਹ ਦੇਖ ਲਓ ਆਹ ਕੰਮ ਕਰ ਰਿਹਾ। ਆਹ ਟਾਈਪ ਸੀ ਕੇਬਲ ਲਾ ਰਹੇ ਤੇ ਇਹ ਆਹ ਦੇਖੋ ਕੋਈ ਫੇਕ ਵਾਲਾ ਕੰਮ ਨਹੀਂ ਹੈਗਾ। ਆਹ ਦੇਖੋ ਨਾਲ ਦੀ ਨਾਲ ਚਾਰਜ ਲੱਗ ਜੂਗਾ। ਆਨ ਹੋਏ ਚ ਵੀ ਚਾਰਜ ਹੋਊਗਾ, ਐ ਨਹੀਂ ਹੈਗਾ ਵੀ ਬੰਦ ਹੋ ਕੇ ਚਾਰਜ ਹੋਊਗਾ। ਹੁਣ ਜੀਓ ਦੇ ਫੋਨਾਂ 'ਤੇ ਬਹੁਤ ਪ੍ਰੋਬਲਮ ਆ ਜਾਂਦੀ ਆ ਵੀ ਬੰਦ ਹੋ ਕੇ ਚਾਰਜ ਹੁੰਦੇ ਨੇ, ਆਨ ਹੋ ਕੇ ਹੁੰਦੇ ਨਹੀਂ। ਆਨ ਹੋ ਕੇ ਸ਼ੋਅ ਕਰੂਗਾ ਕਰੂ। ਆ ਧਿਆਨ ਰੱਖਿਓ ਹੁਣ ਬੈਟਰੀ ਤੇ ਰਬੜ ਪਾਈ ਆ ਤਾਂ ਕਰਕੇ ਹਲਦੀ ਆ ਮਾੜੀ ਜਿਹੀ। ਪੱਕਾ ਕੰਮ ਹੋ ਗਿਆ, ਨਾ ਟੁੱਟੇ ਬੰਦਾ ਪੁੱਠਾ ਪਾ ਦਿੰਦਾ ਤੇ ਜੈਕ ਨਾਲ ਦੀ ਨਾਲ ਤੋੜ ਕੇ ਆਪਣੇ ਲਵੇ ਲੈ ਆਉਂਦਾ। ਤੇ ਆਹ ਦੇਖੋ ਦੇਖੋ ਮੈਂ ਚੰਗੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤੁਹਾਨੂੰ। ਤੇ ਆਹ ਦੇਖੋ ਓਕੇ। ਤੁਸੀਂ ਵੀ ਇਸ ਤਰ੍ਹਾਂ ਜੈਕ ਲਾ ਸਕਦੇ ਹੋ। ਟਾਈਪ ਸੀ ਜੇ ਸਿੱਧਾ ਬਾਰ-ਬਾਰ ਜੈਕ ਟੁੱਟ ਜਾਂਦਾ ਤਾਂ ਟਾਈਪ ਸੀ ਜੈਕ ਲਵਾ ਲਓ, ਮੁੜ ਕੇ ਜ਼ਰੂਰਤ ਨਹੀਂ ਪੈਣੀ।